हाँ जी, सत श्री अकाल दोस्तों, तुहाडा स्वागत है जी साडे YouTube चैनल हरीका जॉब अलर्ट ते। दोस्तों जेकर तुसी चैनल पहली बार विजिट कर रहे हो, चैनल नूं सबसक्राइब कर लो, बैल आइकन दबा लो हर नवी अपडेट दे दी। तो दोस्तों पंजाबी यूनिवर्सिटी पटियाला वालों सफाई सेवक की भर्ती आई है। सफाई सेवक जिहड़े पक्के तौर पर रेगूलर भर्ती है, यह तो अज ही जिहड़ा इश्तिहार जारी किया गया। तो पूरी जानकारी तुहानूं इस वीडियो दे विच दवांगे, वीडियो नूं एंड तक जरूर देखना है। तो तुहानूं सारा दसांगे फॉर्म तुसीं किद्दां अपलाई करना, कित्थे भेजना। तो सब तो पहला पोस्टां की गल करांगे, 93 पोस्टां टोटल आईआं ने जी सफाई सेवक दीआं, ठीक है। विज्ञापन नंबर 2227/DPR ते मिती 27/11/2021, ये दोनों चीज़ा बड़िया अहम है, इनू नोट कर लियो, ठीक है। तो काम आने अगे फार्म के भरन दे। अगे गल करांगे पंजाबी यूनिवर्सिटी पटियाला विखे सफाई सेवक दी आसामियां ते नियुक्ति लई डिप्टी रजिस्ट्रार अमला दे दफ्तर विच मिती 15/12/2021 तक पुजन योग अर्जियां दी मंग की जाती है। लास्ट डेट नोट कर लो जी, 15/12/2021 तक तुहाडा फार्म पहुँच जाना चाहिए। कित्थे पहुँच जाना चाहिए? डिप्टी रजिस्ट्रार अमला पंजाबी यूनिवर्सिटी पटियाला, ठीक है। अड्रैस है, तो पिन कोड पा देना पटियाला, जेकर तुम बाहरों फार्म भेज रहे हो किसी होर डिस्ट्रिक्ट तो, ठीक है। जेकर तुम नेड़े हो तो बाय हैंड भी तुम उत्थे दे सकते हो। तो ये जे ग्रेड पे की गल करिए, पे स्केल की गल करिए, 4900 to 10680 पे स्केल है जी, 1650 ग्रेड पे है। तो योग्यता की है जी, ये लिखा इन्होंने पंजाबी लिख पढ़ सकता हो, शरीरक पक्षों तंदुरुस्त हो, भाव के तुम पंजाबी लिखनी ते पढ़नी आउंदी होवे, शरीरक पक्षों तुसीं तंदुरुस्त होने चाहिए हो। जेकर तुसीं पढ़े नहीं होए, ठीक है, कोई भी क्वालिफिकेशन तुहाडे कोल नहीं हैगी, तां वी तुसीं इहदे च अपलाई कर सकदे हो। बस शर्त यह है कि तुहानूं पंजाबी लिखनी पढ़नी आउणी चाहिए है, ते तुसीं फिजिकली फिट होने चाहिए हो, ठीक है। क्योंकि इत्थे कोई भी क्वालिफिकेशन नहीं मैनशन की हुई, तुसीं 8वीं की हो, 10वीं की हो, इस करके। तो जेकर तुसीं 8वीं 10वीं 12वीं जो भी किया वह तुसीं फार्म दे विच भर देना, ठीक है। तो उस तो बाद अपलाई इनू कोई भी कर सकता, चाहे तुसी 8वीं की है, 5वीं की है, 10वीं की है, ठीक है, अपलाई तुसी कर सकते हो। तो कैटेगरी वाइज गल करांगे, जनरल दियां 17 जी, अनुसूचित जाति दियां 6 पोस्ट हैं। अनुसूचित जाति नूं तुसी SC कह सकते हो, SC दियां 6 पोस्ट हैं। पछड़ी श्रेणी BC दियां 15 है जी, सबका फौजी EWS 8 है, अंगहीन फिजिकली हैंडीकैप्ड 4 है, आर्थिक तौर पर कमजोर वर्ग EWS मेल 5 है, स्वतंत्रता संग्रामी फ्रीडम फाइटर 1 है, स्पोर्ट्स दियां 2 है। तो अनुसूचित जाति SC एक्स सर्विसमैन 8 है, तो BC एक्स सर्विसमैन 3 है, अनुसूचित जाति SC स्पोर्ट्स 1 है, स्पोर्ट्स EWS 1 है। तो अगे जनरल फीमेल 7 है, जिहड़ियां उपर जनरल दसियां मेल दे लई ने 17, ठीक है। तो फीमेल दी अलग तो नीचे दित्तियां ने पोस्टां, ठीक है। तो जनरल फीमेल 7 है जी, SC फीमेल 5 है जी, BC फीमेल 2 है, सबका फौजी एक्स सर्विसमैन फीमेल 3 है, फिजिकली हैंडीकैप फीमेल 2 है, EWS फीमेल 1 है, तो फ्रीडम फाइटर फीमेल 1 है, तो स्पोर्ट्स फीमेल 1 है। तो टोटल ये 93 पोस्टां बन गईयां ने। तो एक नोट इत्थे लिखे है, बड़ा ध्यान देने योग है, इन्होंने लिखा कि इन असामिया 26 असामिया बारले केंद्र कॉन्स्टिट्यूएंट कॉलेजा विखे मौजूद हैं, जिमें कि पंजाबी यूनिवर्सिटी के कॉन्स्टिट्यूएंट कॉलेज ने, जिदा मूणक विखे कॉन्स्टिट्यूएंट कॉलेज है साडे एरिए, जिमें देला सीहा, ठीक है, होर इधर मौड़ वगैरह साइड, तो इदा इदा जैतो वगैरह, तो इन्हों के कॉन्स्टिट्यूएंट कॉलेज बने हुए हैं पंजाबी यूनिवर्सिटी के, ठीक है। होर भी तो एरिए भी हो सकते हैं, तो ये 26 असामिया 93 उन्होंने कॉलेज दे विच है, ठीक है। हो सकता है एरिए कोई कॉलेज हो असामी पैंती हो, बाद पता लगना किहड़े किहड़े कॉलेजेस दे विच आ। ते इन्होंने दस्सिया कि 100 रुपया की फीस आ, ठीक है। फार्म ये तुहाडे सामने स्क्रीन ते दिखाई दे रहा, इहनूं तुसीं प्रिंट आउट लै लेना फार्म दा, कोशिश करो कि कलर प्रिंट आउट लै लो। तो प्रिंट आउट लैण तो बाद इहदी फीस है जी 100 रुपया फार्म की, ठीक है। वह भी मैं तुहानूं दस्सदा कि किद्दां तुसीं अदा करनी आ। फार्म की फीस 100 रुपया जी, ये तुसीं अदा किद्दां करनी आ, इन्होंने लिखिया कि जेकर तुसीं वैबसाइट तो डाउनलोड करते हो, जिदा मैं तुम्हें फार्म दिखा रहा इतने, इतों तुम PDF मैं लिंक दे देना डिस्क्रिप्शन, जितों जाके PDF डाउनलोड कर लेनी है, तो प्रिंट लै लेना। तो जेकर इन्हें लिखा कि वैबसाइट तो डाउनलोड करते हो, तो इसकी कीमत वजो 100 रुपये का डिमांड ड्राफ्ट लगा के भेजा जा सकता है, अधूरे ते लेट पहुँचने वाले बिने पत्र रद्द किए जाएंगे, ठीक है। डिमांड ड्राफ्ट लगा के भेजना तुम 100 रुपये का, ठीक है। वह बनाना किस नाते है,
ਹੁਣ ਇਹਦੇ 'ਚ ਦੋ ਚੀਜ਼ਾਂ ਹੈ। ਜੇਕਰ ਤੁਸੀਂ ਇਹਨਾਂ ਦੇ ਮੇਨ ਗੇਟ ਪੁੱਛਗਿੱਛ ਕੇਂਦਰ ਤੋਂ ਫਾਰਮ ਲੈਂਦੇ ਹੋ ਤਾਂ 100 ਰੁਪਇਆ ਤੁਸੀਂ ਉੱਥੇ ਹੀ ਅਦਾ ਕਰਕੇ ਫਾਰਮ ਲੈ ਸਕਦੇ ਹੋ, ਠੀਕ ਹੈ, ਫਿਰ ਤੁਹਾਨੂੰ ਡਰਾਫਟ ਬਣਾਉਣ ਦੀ ਲੋੜ ਨਹੀਂ। ਜੇਕਰ ਤੁਸੀਂ ਵੈਬਸਾਈਟ ਤੋਂ ਫਾਰਮ ਡਾਊਨਲੋਡ ਕਰਦੇ ਹੋ, ਪ੍ਰਿੰਟ ਲੈਂਦੇ ਹੋ ਉਹਦਾ, ਅਤੇ ਫਿਰ ਤੁਸੀਂ 100 ਰੁਪਇਆ ਅਦਾ ਕਰਨਾ, ਤਾਂ ਤੁਸੀਂ ਡਿਮਾਂਡ ਡਰਾਫਟ ਦੇ ਰੂਪ ਦੇ ਵਿੱਚ ਅਦਾ ਕਰਨਾ। ਹੁਣ ਬਣਾਉਣਾ ਕਿਸ ਨਾਂ 'ਤੇ, ਇਹਨਾਂ ਨੇ ਵੈਸੇ ਇੱਥੇ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਕਿਸ ਨਾਂ 'ਤੇ ਤੁਸੀਂ ਬਣਾਉਣਾ, ਕਿਉਂਕਿ ਇਹ ਰਜਿਸਟਰਾਰ ਵੱਲੋਂ ਨਿਕਲੀਆਂ ਨੇ ਪੋਸਟਾਂ, ਠੀਕ ਹੈ। ਤਾਂ ਤੁਸੀਂ ਰਜਿਸਟਰਾਰ ਦੇ ਨਾਂ 'ਤੇ ਹੀ ਆਪਾਂ ਜਿਹੜਾ ਇਹਦਾ ਡਰਾਫਟ ਬਣਾ ਲਵਾਂਗੇ, ਕਿਉਂਕਿ ਇੱਥੇ ਰਜਿਸਟਰਾਰ ਦੇ ਹੀ ਸਾਈਨ ਨੇ ਨੀਚੇ, ਠੀਕ ਆ। ਤਾਂ ਇੱਥੇ ਤੁਸੀਂ ਬਣਾ ਲੈਣੇ ਆ ਜੀ ਰਜਿਸਟਰਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹਦੇ ਨਾਂ 'ਤੇ ਆਪਣਾ ਡਰਾਫਟ ਬਣਵਾ ਲੈਣਾ 100 ਰੁਪਏ ਦਾ, ਅਤੇ ਨੀਚੇ ਤੁਸੀਂ ਪੇਏਬਲ ਐਟ ਪਟਿਆਲਾ ਕਰ ਦੇਣਾ ਜੀ, ਠੀਕ ਹੈ। ਉਹ ਤੁਸੀਂ ਕਿਸੇ ਵੀ ਸਰਕਾਰੀ ਬੈਂਕ 'ਚੋਂ ਜਾ ਕੇ 100 ਰੁਪਏ ਦਾ ਡਰਾਫਟ ਬਣਵਾ ਸਕਦੇ ਹੋ, ਅਤੇ ਇਹਦੇ ਨਾਲ ਤੁਸੀਂ ਲਗਾਉਣਾ, ਉਹ ਮੈਂ ਤੁਹਾਨੂੰ ਅੱਗੇ ਦੱਸਦਾ ਕੀ ਕੁਛ ਲਗਾਉਣਾ ਤੁਸੀਂ। ਅਤੇ ਅੱਗੇ ਕੁਛ ਸ਼ਰਤਾਂ ਨੇ, ਇਹ ਵੀ ਆਪਾਂ ਦੇਖ ਲੈਂਦੇ ਹਾਂ। ਇਹਨਾਂ ਲਿਖਿਆ ਕਿ ਕਿਸੇ ਯੂਨੀਵਰਸਿਟੀ ਵਿੱਚ ਕੰਮ ਕਰਨ ਦੇ ਤਜਰਬੇ ਵਾਲੇ ਉਮੀਦਵਾਰ ਨੂੰ ਤਰਜੀਹ ਦਿੱਤੀ ਜਾਏਗੀ, ਠੀਕ ਹੈ। ਅਤੇ ਪਹਿਲੇ 3 ਸਾਲ ਮੁੱਢਲੀ ਤਨਖਾਹ ਹੀ ਦੇਣ ਯੋਗ ਹੋਏਗੀ, ਭਾਵ ਕਿ 3 ਸਾਲ ਦਾ ਜੋ ਪ੍ਰੋਬੇਸ਼ਨ ਪੀਰੀਅਡ ਹੁੰਦਾ ਉਹ 'ਚ ਤੁਹਾਨੂੰ ਬੇਸਿਕ ਪੇ ਮਿਲਣੀ ਹੈ, ਠੀਕ ਹੈ। ਬੇਸਿਕ ਪੇ ਮੇਰਾ ਖਿਆਲ ਇਹਦੀ ਤਕਰੀਬਨ 4 ਤੋਂ 5 ਹਜ਼ਾਰ ਰੁਪਇਆ ਹੋ ਸਕਦੀ ਹੈ, ਤਕਰੀਬਨ ਆਈਡੀਆ ਆਪਣਾ। ਅਤੇ ਅੱਗੇ ਆਪਾਂ ਗੱਲ ਕਰੀਏ ਅਸਾਮੀਆਂ ਭਰਨ ਜਾਂ ਨਾ ਭਰਨ ਦਾ ਅਧਿਕਾਰ ਯੂਨੀਵਰਸਿਟੀ ਕੋਲ ਰਾਖਵਾਂ ਹੈ, ਅਤੇ ਅਸਾਮੀਆਂ ਦੀ ਗਿਣਤੀ ਘਟਾਈ ਵਧਾਈ ਜਾ ਸਕਦੀ ਹੈ। ਉਮੀਦਵਾਰ ਨੂੰ ਕੋਈ ਸਫਰੀ ਦੈਨਿਕ ਭੱਤਾ ਨਹੀਂ ਦਿੱਤਾ ਜਾਵੇਗਾ, ਨਾ ਹੀ ਫਾਰਮ ਡਿਮਾਂਡ ਡਰਾਫਟ ਦੀ ਕੀਮਤ ਵਾਪਸ ਕੀਤੀ ਜਾਏਗੀ, ਠੀਕ ਹੈ। ਅੱਗੇ ਜੋ ਵੀ ਚੀਜ਼ਾਂ ਨੇ, ਅੱਗੇ ਫਾਰਮ ਵਗੈਰਾ ਤੁਸੀਂ ਨਾਲ ਲਾ ਕੇ ਭੇਜਣੇ ਆ। ਅਤੇ ਅੱਗੇ ਇੱਕ ਚੀਜ਼ ਜਿਹੜੀ ਮੇਨ ਆ, ਇਹਦੇ ਨਾਲ ਜਿਹੜਾ ਤੁਹਾਡਾ ਫਾਰਮ ਆ ਤੁਸੀਂ ਉਹ ਭੇਜੋਗੇ, ਉਹਦੇ ਨਾਲ ਤੁਸੀਂ 2 ਇਨਵੈਲਪ ਭੇਜਣੇ ਆ 9x4 ਦੇ, ਠੀਕ ਹੈ। 9x4 ਸਾਈਜ਼ ਦੇ 2 ਇਨਵੈਲਪ ਭੇਜਣੇ ਆ, ਸੈਲਫ ਐਡਰੈਸਡ ਇਨਵੈਲਪ, ਭਾਵ ਕਿ 2 ਇਨਵੈਲਪ ਲੈ ਲੈਣੇ ਆ ਤੁਸੀਂ 9x4 ਸਾਈਜ਼ ਦੇ। ਉਹਦੇ ਤੁਸੀਂ ਆਪਣਾ ਐਡਰੈਸ ਲਿਖ ਦੇਣਾ, ਨਾਮ, ਫਾਦਰ ਨੇਮ, ਠੀਕ ਹੈ, ਪ੍ਰੋਪਰ ਐਡਰੈਸ, ਪਿੰਨ ਕੋਡ ਵਗੈਰਾ, ਮੋਬਾਈਲ ਨੰਬਰ ਵਗੈਰਾ, ਠੀਕ ਹੈ। ਉਹਨਾਂ ਦੇ ਉੱਪਰ 25-25 ਰੁਪਏ ਦੀਆਂ ਡਾਕ ਟਿਕਟਾਂ ਲਗਾਉਣੀਆਂ ਨੇ ਦੋਨਾਂ ਲਿਫਾਫਿਆਂ 'ਤੇ, ਦੋਨੋਂ ਇਨਵੈਲਪਸ 'ਤੇ, 25 ਰੁਪਏ ਦੀ ਇੱਕ 'ਤੇ ਅਤੇ 25 ਰੁਪਏ ਦੀ ਇੱਕ 'ਤੇ, ਠੀਕ ਹੈ। ਤਾਂ ਉਹ ਦੋਨਾਂ ਨੂੰ ਫਿਰ ਤੁਸੀਂ ਇੱਕ ਮੇਨ ਇਨਵੈਲਪ ਦੇ ਵਿੱਚ ਪਾ ਕੇ ਅਤੇ ਫਾਰਮ ਵਿੱਚ ਪਾ ਕੇ ਡਰਾਫਟ ਪਾ ਕੇ ਅਤੇ ਉਹ ਸਾਰਾ ਭੇਜ ਦੇਣਾ ਆਪਣੇ ਡਾਕੂਮੈਂਟ ਨਾਲ, ਫੋਟੋਕਾਪੀ, ਸੈਲਫ ਟੈਸਟ ਕਰਕੇ ਲਗਾ ਦੇਣੀਆਂ ਨੇ। ਅਤੇ ਅੱਗੇ ਇੱਕ ਚੀਜ਼ ਹੋਰ ਇਹ 'ਚ ਬੜੀ ਧਿਆਨ ਦੇਣੀ ਹੋਊਗਾ ਕਿ ਇਹਨਾਂ ਨੇ ਜਿਹੜੀ ਪੇ ਰੱਖੀ ਹੈ 4900 ਤੋਂ 10680 ਪਲੱਸ 1600 ਗ੍ਰੇਡ ਪੇ, ਇਹਦੇ ਹਿਸਾਬ ਨਾਲ ਦੱਸੀ ਹੈ। ਵੈਸੇ ਇਹਨਾਂ ਨੂੰ ਕਰਨਾ ਨਹੀਂ ਚਾਹੀਦਾ, ਕਿਉਂਕਿ ਜੇ ਸਰਕਾਰੀ ਪੋਸਟਾਂ ਨੇ ਤਾਂ ਸਰਕਾਰੀ ਪੇ ਆ ਜਿਹੜੀ ਹੁਣ 7th Pay Commission ਦੇ ਅਕੋਰਡਿੰਗ ਹੀ ਚੱਲ ਰਹੀ ਹੈ, ਠੀਕ ਹੈ। 18,000 ਜਿਹੜੀ ਮਿਨੀਮਮ ਸੈਲਰੀ ਆ, ਚਾਹੇ ਗਰੁੱਪ ਡੀ ਦਾ ਵੀ ਕੋਈ ਇੰਪਲੋਈ ਆ, ਤਾਂ ਮੇਰਾ ਖਿਆਲ ਹੈ ਇਨ ਫਿਊਚਰ ਇਹ ਕਰ ਦੇਣਗੇ, ਇਹਦੇ 'ਚ ਕੋਈ ਸੋਧ ਵਗੈਰਾ ਕਰਨਗੇ, ਠੀਕ ਹੈ। ਹੋ ਸਕਦਾ ਨਾ ਵੀ ਕਰਨ, ਤਾਂ ਇਹਨਾਂ ਦਾ ਕੀ ਕਿਸ ਹਿਸਾਬ ਨਾਲ ਇਹਨੇ ਕਿਸ ਰੂਲ 'ਤੇ ਕੱਢੀ ਆ ਇਹੀ ਦੱਸ ਸਕਦੇ ਆ। ਅਤੇ ਹੁਣ ਜਿਹੜਾ ਫਾਰਮ ਆ ਦੋਸਤੋ, ਇਹ ਫਾਰਮ ਤੁਸੀਂ ਦੇਖ ਰਹੇ ਹੋ, ਉੱਪਰ ਵਾਲਾ ਤੁਸੀਂ ਨਹੀਂ ਭਰਨਾ ਕੁਛ, ਜਿੱਥੇ ਡਾਇਰੈਕਟ ਨੰਬਰ ਮਿਤੀ ਲਿਖਿਆ ਇਹ ਨਹੀਂ ਭਰਨਾ, ਫਾਰਮ ਨੰਬਰ ਨਹੀਂ ਤੁਸੀਂ ਭਰਨਾ। ਇੱਥੇ ਤੁਸੀਂ ਆਪਣੀ ਪਾਸਪੋਰਟ ਸਾਈਜ਼ ਦੀ ਫੋਟੋ ਲਾਉਣੀ ਹੈ, ਠੀਕ ਹੈ। ਦੈਨ ਤੁਸੀਂ ਵਿਗਿਆਪਨ ਨੰਬਰ ਪਾਉਣਾ, ਜਿਹੜਾ ਮੈਂ ਤੁਹਾਨੂੰ ਦੱਸਿਆ 2227/DPR, ਇਹ ਇੱਦਾਂ ਹੀ ਸੇਮ ਪਾ ਦੇਣਾ। ਮਿਤੀ ਪਾ ਦੇਣੀ ਆ 27/11/2021। ਅਤੇ ਅੱਗੇ ਜੀ ਅਸਾਮੀ ਦਾ ਨਾਂ ਪਾ ਦੇਣਾ, ਅਸਾਮੀ ਦਾ ਨਾਂ ਕੀ ਆ ਜੀ ਇੱਥੇ, ਸਫਾਈ ਸੇਵਕ। ਅਤੇ ਵਿਭਾਗ ਦਾ ਨਾਂ, ਵਿਭਾਗ ਕੀ ਪਾਉਣਾ ਜੀ ਤੁਸੀਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਪਾ ਦਿਓ, ਠੀਕ ਹੈ, ਕਿਉਂਕਿ ਵਿਭਾਗ ਕੋਈ ਇੱਥੇ ਨਹੀਂ ਮੈਂਸ਼ਨ ਕੀਤਾ ਹੋਇਆ, ਤਾਂ ਤੁਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪਾ ਦਿਓ, ਇੱਥੇ ਕੋਈ ਦਿੱਕਤ ਨਹੀਂ। ਅਤੇ ਅੱਗੇ ਆ ਜੀ ਉਮੀਦਵਾਰ ਦਾ ਨਾਂ, ਪੰਜਾਬੀ 'ਚ ਤੁਸੀਂ ਨਾਂ ਪਾਉਣਾ, ਆਪਦਾ ਅੰਗਰੇਜ਼ੀ 'ਚ ਪਾਉਣਾ। ਦੈਨ ਪਿਤਾ ਦਾ ਨਾਂ ਪੰਜਾਬੀ 'ਚ ਪਾਉਣਾ, ਅੰਗਰੇਜ਼ੀ 'ਚ ਪਾਉਣਾ। ਮਾਤਾ ਦਾ ਨਾਂ ਪੰਜਾਬੀ 'ਚ ਪਾਉਣਾ, ਅੰਗਰੇਜ਼ੀ 'ਚ ਪਾਉਣਾ। ਅੰਗਰੇਜ਼ੀ ਜਦੋਂ ਪਾਓਗੇ ਕੋਸ਼ਿਸ਼ ਕਰੋ ਵੱਡੇ ਅੱਖਰਾਂ ਦੇ ਵਿੱਚ ਪਾਓ, ਕੈਪੀਟਲ ਲੈਟਰਸ ਦੇ ਵਿੱਚ। ਅਤੇ ਜਨਮ ਮਿਤੀ ਪਾਉਣੀ ਹੈ ਤੁਸੀਂ ਪਹਿਲਾਂ ਨੁਮੈਰੀਕਲ ਪਾਉਣੀ ਹੈ, ਫਿਰ ਤੁਸੀਂ ਸ਼ਬਦਾਂ 'ਚ ਪਾਉਣੀ ਹੈ, ਜੋ ਵੀ ਜਿਵੇਂ 17 ਅਗਸਤ 1994। ਕੌਮੀਅਤ ਪਾਉਣੀ ਹੈ ਤੁਸੀਂ, ਠੀਕ ਹੈ, ਤੁਹਾਡੀ ਕਾਸਟ ਕੀ ਹੈ, ਠੀਕ ਹੈ, ਜਨਰਲ ਹੋ, ਐਸ ਸੀ ਹੋ, ਬੀ ਸੀ ਹੋ, ਜੋ ਵੀ ਹੈ। ਅਤੇ ਟੈਲੀਫੋਨ ਨੰਬਰ ਪਾਉਣਾ ਜੀ, ਚਿੱਠੀ ਪੱਤਰ ਲਈ ਪਤਾ ਆਪਣਾ, ਫੁੱਲ ਐਡਰੈਸ, ਨੀਚੇ 7 ਨੰਬਰ 'ਤੇ ਵੀ ਫੁੱਲ ਐਡਰੈਸ। ਫਿਰ ਤੁਸੀਂ ਵਿਆਹੇ ਹੋ ਕਿ ਅਣਵਿਆਹੇ ਹੋ ਇੱਥੇ ਮੈਂਸ਼ਨ ਕਰਨਾ, ਇਸਤਰੀ ਹੋ, ਪੁਰਸ਼ ਹੋ। ਦੈਨ ਤੁਸੀਂ ਕੰਪਿਊਟਰ ਦੀ ਸਪੀਡ, ਜੇਕਰ ਤੁਹਾਨੂੰ ਟਾਈਪਿੰਗ ਆਉਂਦੀ ਹੈ ਤਾਂ ਤੁਸੀਂ ਇੱਥੇ ਮੈਂਸ਼ਨ ਕਰ ਦਿਓ, ਜੇਕਰ ਨਹੀਂ ਆਉਂਦੀ ਤਾਂ ਇਹ ਖਾਲੀ ਛੱਡ ਦਿਓ। ਅੱਗੇ 9 ਨੰਬਰ ਦੇ ਵਿੱਚ ਜੇਕਰ ਤੁਸੀਂ ਅਨੁਸੂਚਿਤ ਜਾਤੀ ਨੂੰ, ਐਸ ਸੀ ਨੂੰ ਜਾਂ ਬੀ ਸੀ ਨੂੰ ਬਿਲੋਂਗ ਕਰਦੇ ਹੋ ਤਾਂ ਇੱਥੇ ਆਪਣੀ ਲਿਖ ਦਿਓ, ਠੀਕ ਹੈ, ਐਸ ਸੀ ਹੋ, ਬੀ ਸੀ ਹੋ, ਅਤੇ ਉਹਦੀ ਫੋਟੋਕਾਪੀ ਨਾਲ ਲਗਾਉਣੀ ਹੈ। ਜੇਕਰ ਤੁਸੀਂ PWD ਕੈਟੇਗਰੀ ਨੂੰ ਬਿਲੋਂਗ ਕਰਦੇ ਹੋ, ਹੈਂਡੀਕੈਪਡ ਹੋ, ਤਾਂ ਇੱਥੇ ਮੈਂਸ਼ਨ ਕਰ ਦਿਓ ਅਤੇ ਉਹ ਤੁਸੀਂ ਨਾਲ ਸਰਟੀਫਿਕੇਟ ਦੀ ਫੋਟੋਕਾਪੀ ਲਾਉਣੀ ਹੈ। ਅਤੇ ਜੇਕਰ ਤੁਸੀਂ ਪਹਿਲਾਂ ਕਿਤੇ ਨੌਕਰੀ ਕਰ ਰਹੇ ਹੋ ਤਾਂ ਉਹਦਾ ਇੱਥੇ ਵੇਰਵਾ ਦਿਓ, ਠੀਕ ਹੈ, ਜੋ ਵੀ ਤੁਸੀਂ ਤਨਖਾਹ ਲੈ ਰਹੇ ਹੋ ਉਹਦਾ ਇੱਥੇ ਵੇਰਵਾ ਦਿਓ, ਅਤੇ ਸਰਟੀਫਿਕੇਟ ਨਾਲ ਲਗਾਉਣਾ, ਜੋ ਵੀ ਤੁਹਾਡੇ ਕੋਲ ਸਰਟੀਫਿਕੇਟ ਹੈ ਉਹ ਜੋਬ ਦਾ, ਠੀਕ ਹੈ। ਅਤੇ ਜੇਕਰ ਕੋਈ ਨਹੀਂ ਹੈਗਾ ਤਾਂ ਇਹਨੂੰ ਖਾਲੀ ਛੱਡ ਦਿਓ। ਚੁਣੇ ਜਾਣ ਦੀ ਸੂਰਤ ਵਿੱਚ ਤੁਸੀਂ ਕਦੋਂ ਨੌਕਰੀ 'ਤੇ ਹਾਜ਼ਰ ਹੋ ਜਾਵੋਗੇ ਇੱਥੇ ਤੁਰੰਤ ਲਿਖ ਦਿਓ,
ਤੇ ਘੱਟੋ ਘੱਟ ਮੁੱਢਲੀ ਤਨਖਾਹ ਜੋ ਤੁਹਾਨੂੰ ਮਨਜ਼ੂਰ ਹੈ, ਠੀਕ ਹੈ, ਜਿੰਨੀ ਵੀ ਤੁਸੀਂ ਲਿਖ ਸਕਦੇ ਹੋ, 5,000 ਲਿਖਣੀ ਹੈ, 10,000 ਲਿਖਣੀ, ਉਨੀ ਲਿਖ ਦਿਓ। ਦੈਨ ਤੁਸੀਂ ਆਪਣਾ ਪੜ੍ਹਾਈ ਦਾ ਵੇਰਵਾ ਦੇਣਾ ਇੱਥੇ ਹੇਠ ਦਿੱਤੀ ਸਾਰਨੀ ਵਿੱਚ, ਮੈਟ੍ਰਿਕ ਇਸ ਤੋਂ ਬਾਅਦ, ਠੀਕ ਹੈ। ਤਾਂ ਤੁਸੀਂ ਜੇਕਰ 5ਵੀਂ ਕੀਤੀ ਇੱਥੇ 5ਵੀਂ ਦਾ ਵੇਰਵਾ ਦੇ ਦਿਓ, 10ਵੀਂ ਕੀਤੀ ਆ 10ਵੀਂ ਦਾ ਦੇ ਦਿਓ, ਜੇਕਰ 5ਵੀਂ ਜੇਕਰ ਅੱਗੇ ਤੁਸੀਂ BA ਕੀਤੀ ਆ ਜਾਂ ਕੋਈ ਵੀ ਕੀਤਾ, ਠੀਕ ਹੈ, ਤਾਂ ਇੱਥੇ 10ਵੀਂ ਤੋਂ ਬਾਅਦ ਦਾ ਵੇਰਵਾ ਦਿਓ, 10ਵੀਂ +2 BA, ਠੀਕ ਹੈ। ਉਸ ਤੋਂ ਬਾਅਦ ਅੱਗੇ ਪੰਜਾਬੀ ਦੀ ਪ੍ਰੀਖਿਆ ਜਿਸ ਪੱਧਰ ਤੱਕ ਪਾਸ ਕੀਤੀ ਹੈ, 10ਵੀਂ 'ਚ ਪਾਸ ਕੀਤੀ ਅਤੇ 10ਵੀਂ ਮੈਨਸ਼ਨ ਕਰ ਦਿਉ, ਅਤੇ ਪਹਿਲਾਂ ਨੌਕਰੀ ਕੀਤੀ ਹੈ ਤਾਂ ਉਹਦਾ ਇੱਥੇ ਵੇਰਵਾ ਦੇ ਦਿਉ ਜੀ, ਐਕਸਪੀਰੀਅੰਸ ਦਾ। ਅਤੇ ਅੱਗੇ ਜੇਕਰ ਤੁਸੀਂ ਕੋਈ ਹੋਰ ਭਾਸ਼ਾਵਾਂ ਜਾਣਦੇ ਹੋ, ਪੰਜਾਬੀ, ਹਿੰਦੀ, ਅੰਗਰੇਜ਼ੀ ਲਿਖ ਸਕਦੇ ਹੋ, ਬੋਲ ਸਕਦੇ ਹੋ, ਪੜ੍ਹ ਸਕਦੇ ਹੋ, ਇੱਥੇ ਮੈਨਸ਼ਨ ਕਰ ਦਿਉ। ਉਸ ਤੋਂ ਬਾਅਦ ਤੁਸੀਂ ਆਪਣੇ ਕਿਸੇ ਨਜ਼ਦੀਕੀ ਰਿਸ਼ਤੇਦਾਰ ਪਹਿਲਾਂ ਹੀ ਪੰਜਾਬੀ ਯੂਨੀਵਰਸਿਟੀ ਵਿੱਚ ਸੇਵਾ ਕਰ ਰਿਹਾ, ਜੇਕਰ ਕਰ ਰਿਹਾ ਤਾਂ ਇਹਦੀ ਜਾਣਕਾਰੀ ਦਿਉ। ਜੇ ਤੁਹਾਡਾ ਕੋਈ ਰਿਲੇਟਿਵ ਪੰਜਾਬੀ ਯੂਨੀਵਰਸਿਟੀ 'ਚ ਜੋਬ ਕਰ ਰਿਹਾ ਤਾਂ ਉਹਦਾ ਵੇਰਵਾ ਦੇਣਾ, ਜੇਕਰ ਨਹੀਂ ਕਰ ਰਿਹਾ ਤਾਂ ਖਾਲੀ ਛੱਡ ਦਿਉ ਜੀ। ਅੱਗੇ ਕੀ ਤੁਹਾਡੇ 'ਤੇ ਕੋਈ ਮੁਕੱਦਮਾ ਚਲਾਇਆ ਗਿਆ ਇੱਥੇ, ਨਹੀਂ ਕਰ ਦਿਉ। ਕੀ ਤੁਹਾਡੇ ਵਿਰੁੱਧ ਬਿਨੈ ਪੱਤਰ ਦਿੰਦੇ ਸਮੇਂ ਅਦਾਲਤ ਵਿੱਚ ਮੁਕੱਦਮਾ, ਇੱਥੇ ਵੀ ਨਹੀਂ ਕਰ ਦਿਉ ਜਾਂ ਨੋ ਕਰ ਦਿਉ, ਅਤੇ ਕੋਸ਼ਿਸ਼ ਕਰੋ ਕਿ ਫਾਰਮ ਪੰਜਾਬੀ ਦੇ ਵਿੱਚ ਹੀ ਭਰਿਆ ਜਾਵੇ। ਕੋਈ ਹੋਰ ਅਜਿਹਾ ਵੇਰਵਾ ਜੋ ਤੁਸੀਂ ਸਮਝਦੇ ਹੋ ਕਿ ਤੁਹਾਡੀ ਨਿਯੁਕਤੀ ਵਿੱਚ ਸਹਾਈ ਹੋ ਸਕਦਾ, ਇੱਥੇ ਆਪਣੇ ਅਕੋਰਡਿੰਗ ਕੁਛ ਵੀ ਲਿਖ ਸਕਦੇ ਹੋ ਤੁਸੀਂ ਆਪਣੇ ਬਾਰੇ, ਠੀਕ ਆ, ਕਿ ਮੈਂ ਵਧੀਆ ਕੰਮ ਕਰਨ ਦੇ ਯੋਗ ਹੈ, ਮੈਂ ਅੱਛੀ ਪਰਫਾਰਮੈਂਸ ਜਿਹੜੀ ਦੇ ਸਕਦਾ, ਠੀਕ ਆ, ਆਪਣੇ ਅਕੋਰਡਿੰਗ। ਅਤੇ ਸਰਟੀਫਿਕੇਟ ਅਤੇ ਹੋਰ ਸੰਦਾਂ ਜਿਨ੍ਹਾਂ ਦੀਆਂ ਤਸਦੀਕਸ਼ੁਦਾ ਕਾਪੀਆਂ ਲਾਈਆਂ ਗਈਆਂ ਹਨ, ਅਤੇ ਜੋ ਵੀ ਤੁਹਾਡੇ ਦੁਆਰਾ ਜਿਹੜੀ ਫੋਟੋ ਕਾਪੀਜ਼ ਨਾਲ ਲਗਾਈਆਂ ਗਈਆਂ ਨੇ ਸਰਟੀਫਿਕੇਟਸ ਦੀਆਂ, ਉਹਦਾ ਇੱਥੇ ਵੇਰਵਾ ਦੇ ਦਿਉ। ਜਿਵੇਂ 10th ਦੀ ਲਗਾਈ ਹੈ ਤਾਂ ਤੁਸੀਂ 10ਵੀਂ ਲਿਖ ਦਿਉ, 12ਵੀਂ ਲਾਈ ਹੈ 12ਵੀਂ ਲਿਖ ਦਿਉ, ਕਿਸੇ ਕੈਟੇਗਰੀ ਦਾ ਲਾਇਆ ਤਾਂ ਇੱਥੇ ਕੈਟੇਗਰੀ ਦਾ ਲਿਖ ਦਿਉ, SC ਹੈ, BC ਹੈ, ਜੋ ਵੀ ਹੈ। ਅਤੇ ਉਸ ਤੋਂ ਬਾਅਦ ਮਿਤੀ ਪਾ ਦੇਣੀ ਹੈ ਜੀ, ਸਥਾਨ ਪਾ ਦੇਣਾ ਜਿੱਥੇ ਵੀ ਤੁਸੀਂ ਬੈਠ ਕੇ ਸਾਈਨ ਕਰ ਰਹੇ ਹੋ, ਸਥਾਨ ਅਤੇ ਹਸਤਾਖਰ ਕਰ ਦੇਣੇ ਆ, ਅਤੇ ਇੱਥੇ ਤੁਸੀਂ ਕੁਛ ਨਹੀਂ ਕਰਨਾ, ਇਹ ਤੁਹਾਡੇ ਕੰਮ ਦੀ ਚੀਜ਼ ਨਹੀਂ ਹੈ। ਤਾਂ ਇਹ ਫਾਰਮ ਹੈ ਜੀ, ਡਰਾਫਟ ਦਾ ਮੈਂ ਤੁਹਾਨੂੰ ਦੱਸ ਦਿੱਤਾ, ਐਡਰੈਸ ਵੀ ਤੁਹਾਨੂੰ ਦੱਸ ਦਿੱਤਾ, ਡਿਪਟੀ ਰਜਿਸਟਰਾਰ ਅਮਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ। ਅਤੇ ਡਰਾਫਟ ਬਣਾ ਲੈਣਾ ਤੁਸੀਂ ਰਜਿਸਟਰਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਂ 'ਤੇ, ਪੇਏਬਲ ਐਟ ਪਟਿਆਲਾ। ਤਾਂ ਇਹ ਸੀ ਦੋਸਤੋ ਡਿਟੇਲ ਪੰਜਾਬੀ ਯੂਨੀਵਰਸਿਟੀ ਵਿੱਚ ਜੋ 93 ਪੋਸਟਾਂ ਆਈਆਂ ਨੇ ਜੀ ਸਫਾਈ ਸੇਵਕ ਦੀਆਂ, ਅਤੇ ਬਾਕੀ ਕੁਝ ਨਹੀਂ ਪਤਾ ਲੱਗ ਰਿਹਾ ਕਮੈਂਟ ਸੈਕਸ਼ਨ ਵਿੱਚ, ਕਮੈਂਟ ਕਰੋ, ਪੂਰੀ ਸਹਾਇਤਾ ਕਰਾਂਗੇ। ਅਤੇ ਬਾਕੀ ਅਪਡੇਟਸ ਸੀ ਸਾਡੇ ਨਾਲ, ਜੁੜੇ ਰਹੋ, ਬਣੇ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।